26 मई को दिल्ली बार्डर से बैठे किसानों को अंदोलन करदे 6 महीने होने भी केंद्र की मोदी सरकार के वालों अपने तानाशाही रवैया और कारपोरेट घराणा के हक में बैठने के चाहे किसानों की मंगा अखो परोखे करने के विरोध में किसान जथेबंदियों वालों 26 मई को काले झंडे अपने करण ट्रैक्टर और अंदोलन में पहुंचने समय लगाए जाएंगे, जिसके चलते 26 मई को काले दिवस के रूप में मनाया जाएगा। अमृतसर के चब्बा पिंड विखे किसान आगू दी बेटिया वालों रोजाना 400 से 500 झंडे हाथी बना के लोगों के घर में पहुंचाए जा रहे हैं। उन्होंने कहना है कि उन्होंने पिता और भरा दिल्ली दी बरूहां ते किसान अंदोलन के समर्थन में संघर्ष कर रहे हैं। असी घर झंडे बना किसान अंदोलन में अपना सहयोग पा रहे हैं। इसके चलद केंद्र सरकार समझ लवे कि जो तक मंगा नहीं मनिया जाएगी उस तरह संघर्ष को जारी रखा जाएगा। इस संबंधी गलबात करदे किसान आगू गुरबचन सिंह चब्बा ने दसिया कि किसानों के वालों 3 खेतीहाड़ी लाइसेंसा के विरोध में लगातार 6 महीने होने पर भी केंद्र की मोदी सरकार वालों अपने तानाशाही रवैये और कारपोरेट घराणे के हक में बैठने के चलद किसानों के मगों अखो परोखे करने के विरोध में किसान जथेबंदियों के वालों 26 मई को काले झंडे अपने घर ट्रैक्टर और अंदोलन के लगा के रोस प्रदर्शन किया जाएगा। नवजोत सिंह सिद्धू के अपने कादी छात्र के विरोध में काला झंडा लहराने के बयान से किसान आगू गुरबचन सिंह चब्बा ने कहा कि अपने कादी छात्र से जेकर काला झंडा लहराया जाता है ता ए उसका निजी मामला है, वो राजनीतिक लोग हैं, असी उन्हां संबंधी कुछ नहीं कह सकते क्योंकि कहते कुछ ने करते कुछ ने, असी सिर्फ अपने जथेबंदी ने प्रोग्राम के हिसाब के रोस प्रदर्शन कर जा रहे हैं। हाँ जी, अपना नाम दस। दलजीत कौर। अज तक काले झंडे बनाए जा रहे, की कहना चाहते हो? देखो ये जो काले झंडे असी रोस वालों तैयार किए जा रहे हैं क्योंकि 26 मई को पूरे समूह जथेबंदियों वालों ऐलान किया गया काला दिवस मनाने करके, क्योंकि ये साढ़े दिल्ली में अंदोलन कर अंदोलन 6 महीने हो जाएंगे पूरे, तो मोदी सरकार वालों भी ये बिल रद्द नहीं किया जा रहा, तो साढ़े भी पूरी मतलब आईडिया कि असं भी बिल रद्द करा के ही उतों आवेंगे, तो 26 मई को एक काले झंडे लैके रोस प्रगट किया जाएगा। पढ़ाई करते? हाँ जी, मैं BCA की। तुम ये दिल्ली गए थे? नहीं अजे तो नहीं गई, पर मेरे फादर साहब मेरे ब्रदर जा रहे हैं, तो असं घर बैठ के ये झंडे बना के अपना दिल्ली अंदोलन का संजोग पा रहे हैं, जिन्ना भी हो सकता है झंडे सी के मतलब संजोग पावे। 6 महीने हो गए दिल्ली के बरूह किसानों बैठे अजे तक मोदी सरकार के कानते जोड़ी लड़की की कहना चाहते हैं? देखो 6 महीने तो हो गए लगातार बैठे हुए हैं, साढ़ा अंदोलन अगे भी जारी रहेगा जिन्ने तक मोदी सरकार यह बिल रद्द नहीं करती, असं भी अपना अंदोलन तिखा होर करते रहोंगे, तो लगातार ही दिल्ली वालों जावे जिन्ना चिर लगातार मतलब बिल रद्द नहीं करते। देखो साढ़े वालों झंडे तैयार करके पिंडा दे विच पहुँचाए जा रहे हैं, होर भी मतलब ये लगातार ही दिन विच 400-500 झंडा तैयार करके पिंडा विच पहुँचाए जा रहे हैं, तो ये झंडे लैके अंदोलन विच पहुँच रहे हैं, लोग अपने घर ते ट्रैक्टर ट्रालियां ते ला के झंडे दिल्ली विच पहुँच रहे हैं। हाँ जी, अपना नाम दस के। मेरा नाम गुरभजन सिंह चब्बा। अज असीं जिहड़े झंडे तैयार कर रहे हैं क्योंकि जथेबंदियों वालों जिहड़ा वा काला दिवस जिहड़ा 26 तरीक नूं मनाउण दा जिहड़ा प्रोग्राम लिखिया वा, क्योंकि 26 तरीक नूं जथेबंदियों वालों दिल्ली बार्डर ते जिहड़े धरने चल रहे उन्हां नूं 6 महीने जिहड़े आ पूरे हो जाणे आ, ते 26 तरीक नूं मोदी सरकार नूं सत्ता विच आया नूं 7 साल हो जाणे आ, लेकिन ये जिहड़े धरने साडे लगातार जिहड़ा दिल्ली बार्डर ते चल रहे आ इन्हां नूं जिहड़ा वा अणगौलियां करके मोदी सरकार जिहड़ी चुप्पी धार के बैठी आ, ते काले कानून जिहड़ा रद्द करन तों पूरी तरह अजे भज चुकी आ, ते कारपोरेटां दे हक दे विच इन्हां नूं लागू करना चाहुंदी आ, जिहदा देश दे लोग पूरी तरह विरोध कर रहे आ, ते इन्हां नूं रद्द करवाए बगैर जिहड़ा दिल्ली बार्डरां तों मुड़न वाले नहीं, इस करके 26 तरीक नूं देश दे विच जिहड़ा काले झंडे लहरा के अपनियां गड्डियां ते मोटरसाइकलां ते ਘਰਾਂ ਦੁਕਾਨਾਂ ਤੇ ਟਰੈਕਟਰ ਟਰਾਲੀਆਂ ਤੇ ਲਾ ਕੇ ਅਸੀਂ ਮਾਰਚ ਵੀ ਕਰਾਂਗੇ, ਰੋਸ ਪ੍ਰੋਟੈਸਟ ਕਰਾਵਾਂਗੇ, ਤੇ ਮੋਦੀ ਸਰਕਾਰ ਦੇ ਜਿਹੜੇ ਆ ਉਹ ਥਾਂ ਥਾਂ ਅਸੀਂ ਜਿਹੜਾ ਵਾ ਉਹ ਪੁਤਲੇ ਵੀ ਫੂਕਾਂਗੇ, ਕਿਉਂਕਿ ਸਾਨੂੰ ਮੋਦੀ ਸਰਕਾਰ ਦੇ ਤੇ ਪੂਰਾ ਰੋਸ ਹੈ ਕਿ ਉਹਨਾਂ ਨੇ ਸਾਡੇ ਇਸ ਅੰਦੋਲਨ ਨੂੰ ਜਿਹੜਾ ਵਾ ਬਿਲਕੁਲੋਂ ਅਣਗੌਲਿਆਂ ਕਰਕੇ ਕਿਸਾਨਾਂ ਦੀ ਆਵਾਜ਼ ਜਿਹੜੀ ਆ ਉਹ ਸੁਣਨ ਦੀ ਬਜਾਏ ਲਗਾਤਾਰ ਜਿਹੜੀ ਚੁੱਪੀ ਵੱਟ ਕੇ ਅਤੇ ਅੰਦੋਲਨ ਨੂੰ ਫੇਲ ਕਰਨ ਦੀਆਂ ਜਿਹੜੀਆਂ ਲਗਾਤਾਰ ਵਿਉਂਤਾਂ ਘੜੀਆਂ ਜਾ ਰਹੀਆਂ ਵਾ, ਸਾਡੇ 6 ਮਹੀਨਿਆਂ ਦੇ ਵਿੱਚ 450 ਤੋਂ ਉੱਪਰ ਜਿਹੜਾ ਕਿਸਾਨ ਮਜ਼ਦੂਰ ਬੀਬੀਆਂ ਨੌਜਵਾਨ ਜਿਹੜੇ ਆ ਉਹ ਸ਼ਹਾਦਤਾਂ ਦੇ ਚੁੱਕੇ ਆ, ਅਸੀਂ ਆਪਣੇ ਹੱਕ ਲੈਣ ਦਿੱਲੀ ਦੇ ਬਾਰਡਰਾਂ 'ਤੇ ਗਏ ਹਾਂ, ਪਰ ਸਿੱਤਮ ਦੀ ਗੱਲ ਆ ਸਾਨੂੰ ਆਪਣੇ ਸ਼ਹੀਦ ਪਰਿਵਾਰਾਂ ਦੀਆਂ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਮਾਤਾਵਾਂ ਭੈਣਾਂ ਦੀਆਂ ਲਾਸ਼ਾਂ ਆਪਣੇ ਮੋਢਿਆਂ 'ਤੇ ਜਿਹੜਾ ਪੰਜਾਬ ਨੂੰ ਢੋਣੀਆਂ ਪੈ ਰਹੀਆਂ ਨੇ, ਲੇਕਿਨ ਮੋਦੀ ਸਰਕਾਰ ਜਿਹੜੀ ਚੁੱਪੀ ਵੱਟ ਕੇ ਬੈਠੀ ਆ ਅਤੇ ਲਗਾਤਾਰ ਜਿਹੜਾ ਵਾ ਇਸ ਅੰਦੋਲਨ ਨੂੰ
ਅਣਗੌਲਿਆਂ ਕਰਕੇ ਤੇ ਸ਼ਾਇਦ ਇਹ ਭਰਮਪਾਲ ਬੈਠੀ ਆ ਵੀ ਅੰਦੋਲਨ ਜਿਹੜਾ ਵਾ ਇਹ ਇਸੇ ਤਰ੍ਹਾਂ ਖਤਮ ਹੋ ਜਾਊਗਾ, ਅੱਕ ਥੱਕ ਕੇ ਕਿਸਾਨ ਜਿਹੜੇ ਵਾਪਸ ਘਰਾਂ ਨੂੰ ਚਲ ਜਾਣਗੇ। ਪਰ ਬਿਲਕੁਲੋਂ ਇਹ ਕਿਸਾਨ ਜਿਹੜੇ ਆ ਇਹਨਾਂ ਨੇ ਆਪਣਾ ਮਨ ਬਣਾਇਆ ਵਾ, ਜਿੰਨਾ ਚਿਰ ਵੀ ਧਰਨਾ ਅਤੇ ਸਰਕਾਰ ਚਾਹੁੰਦੀ ਆ ਉਨਾ ਚਿਰ ਹੀ ਧਰਨਾ ਚੱਲੂਗਾ, ਜਦ ਤੱਕ ਬਿੱਲ ਵਾਪਸ ਨਹੀਂ ਹੁੰਦੇ ਇਹ ਅੰਦੋਲਨ ਜਿਹੜਾ ਵਾ ਅੱਗੇ ਨਾਲੋਂ ਵੀ ਤਿੱਖਾ ਦੇ ਤੇਜ਼ ਅਤੇ ਹੋਰ ਵੱਡਾ ਜਿਹੜਾ ਵਾ ਉਹ ਹੁੰਦਾ ਜਾਊਗਾ। ਇਹ ਬਿੱਲ ਵਾਪਸੀ ਤੱਕ ਜਿਹੜਾ ਵਾ ਸਾਡਾ ਅੰਦੋਲਨ ਆ ਇਹ ਲਗਾਤਾਰ ਜਾਰੀ ਰਹੂਗਾ। ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਕਿਸਾਨ ਆ ਅੰਦੋਲਨ ਨਾ ਕਰਨ ਉਹਨਾਂ ਦਾ ਕਰੋਨਾ ਹੋਰ ਜ਼ਿਆਦਾ ਫੈਲੇਗਾ। ਬਿਲਕੁਲ ਜੀ, ਕੈਪਟਨ ਸਾਹਿਬ ਦੀ ਜਿਹੜੀ ਆ ਇਹਨਾਂ ਬਿਆਨਾਂ ਦੇ ਨਾਲ ਜਿਹੜੀ ਆ ਦੋਗਲੀ ਨੀਤੀ ਬਾਹਰ ਸਾਹਮਣੇ ਆ ਰਹੀ ਆ, ਕਿਉਂਕਿ ਪੰਜਾਬ ਦੇ ਵਿੱਚ ਉਹ ਕਹਿ ਰਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦਾ ਅੰਦੋਲਨ ਜਿਹੜਾ ਵਾ ਬਿਲਕੁਲ ਵਾਜਬ ਆ, ਜਾਇਜ਼ ਆ, ਸਹੀ ਆ, ਅਤੇ ਦੂਜੇ ਬੰਨੇ ਮੋਦੀ ਸਰਕਾਰ ਦੀ ਜਿਹੜੀ ਨੀਤੀ ਲਿਆ ਕੇ ਉਹਨੂੰ ਫੌਰਨ ਜਿਹੜੀ ਲਾਗੂ ਕਰਕੇ ਅਤੇ ਕਿਸਾਨਾਂ ਦੇ ਖਿਲਾਫ ਜਿਹੜਾ ਵਾ ਬਿਆਨ ਦੇ ਕੇ ਮੋਦੀ ਸਰਕਾਰ ਨੂੰ ਜਿਹੜਾ ਖੁਸ਼ ਕਰਨਾ ਚਾਹੁੰਦੇ ਆ। ਅਸੀਂ ਕੈਪਟਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਫੈਸਲਾ ਕਰਕੇ ਅਤੇ ਆਪਣਾ ਸਾਫ਼ ਕਰੋ ਵੀ ਤੁਸੀਂ ਕਿਸਾਨਾਂ ਦੇ ਨਾਲ ਜੋ ਕਿ ਮੋਦੀ ਸਰਕਾਰ ਦੇ ਨਾਲ ਜੋ ਅਸੀਂ ਸਾਡੇ ਅੰਦੋਲਨ ਦੇ ਨਾਲ ਕਿਤੇ ਵੀ ਕੋਈ ਕਰੋਨਾ ਨਹੀਂ ਫੈਲਦਾ, ਨਾ ਅਜੇ ਤੱਕ ਫੈਲਿਆ, 6 ਮਹੀਨਿਆਂ ਦੇ ਵਿੱਚ ਕਿਸੇ ਵੀ ਕਿਸਾਨ ਮਜ਼ਦੂਰ ਜਾਂ ਬੀਬੀ ਭੈਣ ਨੂੰ ਕਰੋਨਾ ਨਹੀਂ ਹੋਇਆ। ਸਾਡੀ ਇਮਿਊਨਿਟੀ ਬੜੀ ਤੇਜ਼ ਆ, ਅਸੀਂ ਮਿਹਨਤ ਕਸ਼ ਲੋਕ ਹਾਂ, ਲਗਾਤਾਰ ਅਸੀਂ ਧਰਨੇ ਮੁਜ਼ਾਹਰਿਆਂ ਦੇ ਵਿੱਚ 20-20 ਦਿਨ ਆਪਣੇ ਪੂਰੇ ਕਰਕੇ ਆਪਣੀ ਵਾਰੀ ਦੇ ਨਾਲ ਉੱਥੋਂ ਆਉਂਦੇ ਹਾਂ, ਕਿਸੇ ਇੱਕ ਕਿਸਾਨ ਨੂੰ ਵੀ ਜਿਹੜਾ ਕਰੋਨਾ ਨਹੀਂ ਹੋਇਆ। ਸਰਕਾਰ ਸਿਰਫ ਬੁਖਲਾਹਟ ਦੇ ਵਿੱਚ ਆਣ ਕੇ ਇਹੋ ਜਿਹੇ ਬਿਆਨ ਦੇ ਕੇ ਅਤੇ ਇਹ ਅੰਦੋਲਨ ਨੂੰ ਜਿਹੜਾ ਵਾ ਫੇਲ ਕਰਨ ਦੀਆਂ ਚਾਲਾਂ ਜਿਹੜੀਆਂ ਉਹ ਚੱਲ ਰਹੀਆਂ, ਜਿਹਨੂੰ ਅਸੀਂ ਕਾਮਯਾਬ ਨਹੀਂ ਹੁੰਦੇ ਹਾਂ। ਕੱਲ੍ਹ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਕਿਹਾ ਗਿਆ ਅੰਮ੍ਰਿਤਸਰ ਅਤੇ ਪਟਿਆਲਾ ਦੇ ਵਿੱਚ ਉਹਨਾਂ ਜਿਹੜੀਆਂ ਕੋਠੀਆਂ ਨੇ ਉਹਦੇ ਵਿੱਚ ਕਾਲੇ ਝੰਡੇ ਲਹਿਰਾਏ ਜਾਣਗੇ ਅਤੇ ਪਲੱਸ ਜਿਹੜੇ ਲੋਕ ਆ ਉਹਨਾਂ ਨੂੰ ਕਿਹਾ ਗਿਆ ਕਿ ਕਿਸਾਨਾਂ ਦੇ ਸਮਰਥਨ ਲਈ ਕਾਲੇ ਝੰਡੇ ਲਹਿਰਾਓ। ਵੇਖੋ ਜੀ, ਨਵਜੋਤ ਸਿੰਘ ਸਿੱਧੂ ਨੇ ਜੇ ਕਾਲੇ ਝੰਡੇ ਲਹਿਰਾਉਣ ਦਾ ਆਪਣੇ ਕੋਠੀਆਂ 'ਤੇ ਜੇ ਉਹ ਫੈਸਲਾ ਕੀਤਾ ਹੈ, ਉਹਨਾਂ ਦਾ ਆਪਣਾ ਨਿੱਜੀ ਹੋ ਸਕਦਾ, ਉਹ ਸਿਆਸੀ ਲੋਕ ਆ, ਆਪਣੀ ਸਿਆਸਤ ਨੂੰ ਜਿਹੜਾ ਵਾ ਅੱਗੇ ਲਿਆਉਣ ਵਾਸਤੇ, ਲੋਕਾਂ ਨੂੰ ਵੋਟਾਂ ਦੇ ਵਿੱਚ ਆਪਣੇ ਜੋੜਨ ਵਾਸਤੇ, ਆਪਣੀ ਸਿਆਸੀ ਜ਼ਮੀਨ ਬਚਾਉਣ ਵਾਸਤੇ ਜਿਹੜਾ ਵਾ ਇਹੋ ਜਿਹਾ ਕਦਮ ਉਹ ਚੁੱਕਦੇ ਆ, ਉਹਨਾਂ ਨੂੰ ਪਹਿਲਾਂ ਸਾਫ਼ ਕਰਨਾ ਚਾਹੀਦਾ ਵੀ ਕਿਸਾਨਾਂ ਦੇ ਅੰਦੋਲਨ ਦੇ ਨਾਲ ਆ ਜਾਂ ਕੀ ਹੈਗਾ ਵਾ, ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ, ਉਹਨਾਂ ਨੇ ਵੇਖਣਾ ਵਾ ਕਾਲੇ ਝੰਡੇ ਲਹਿਰਾਉਣੇ ਆ ਕਿ ਜਾਂ ਨਹੀਂ ਲਹਿਰਾਉਣੇ। ਇਹ ਸਿਆਸੀ ਪਾਰਟੀਆਂ ਸਿਰਫ ਵੋਟਾਂ ਖਾਤਰ ਜਿਹੜਾ ਬਹੁਤ ਕੁਛ ਕਰਦੀਆਂ, ਕਿਉਂਕਿ ਕੈਪਟਨ ਸਾਹਿਬ ਇਹੋ ਨੀਤੀ ਅਪਣਾ ਕੇ ਲਗਾਤਾਰ ਜਿਹੜੀਆਂ ਆਪਣੀਆਂ ਉਹਨਾਂ ਨੇ ਚੋਣਾਂ ਦੇ ਵਿੱਚ ਵਾਅਦੇ ਕੀਤੇ ਉਹਨਾਂ ਤੋਂ ਧਿਆਨ ਪਾਸੇ ਹਟਾਉਣ ਵਾਸਤੇ ਕਦੀ ਲੋਕਡਾਊਨ ਲਾਉਂਦੇ ਆ, ਕਦੀ ਕਰੋਨਾ ਦਾ ਬਹਾਨਾ ਬਣਾ ਕੇ ਬਹੁਤ ਵੱਡੇ ਪੱਧਰ 'ਤੇ ਇਹਨੂੰ ਹਊਆ ਖੜਾ ਕੀਤਾ ਜਾ ਰਿਹਾ ਵੀ ਲੋਕਾਂ ਦਾ ਧਿਆਨ ਜਿਹੜਾ ਵਾ ਬਿਲਕੁਲ ਇਹ ਧਰਨੇ ਤੋਂ ਪਾਸੇ ਹਟ ਜਾਵੇ ਅਤੇ ਧਰਨੇ ਵੱਲ ਲੱਗਾ ਰਹੇ, ਕਰੋਨਾ ਵੱਲ ਆ ਜਾਵੇ ਅਤੇ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਮੰਗਾਂ ਵਾ ਅਸੀਂ ਵਾਅਦੇ ਕੀਤੇ ਆ ਉਹ ਬਿਲਕੁਲ ਉਹਨਾਂ ਤੋਂ ਪਾਸੇ ਹਟ ਜਾਵੇ। ਇਹ ਬਿਲਕੁਲ ਧਿਆਨ ਭਟਕਾਉਣ ਵਾਸਤੇ ਇਹੋ ਜਿਹੇ ਬਿਆਨ ਜਿਹੜੇ ਦਿੱਤੇ ਆ। ਕਿਹੜੀ ਕਿਹੜੀ ਜਗ੍ਹਾ 'ਤੇ ਤੁਹਾਡੇ ਕੋਲ ਪ੍ਰੋਟੈਸਟ ਕੀਤੇ ਜਾ ਰਹੇ? ਅਸੀਂ ਅੰਮ੍ਰਿਤਸਰ ਦੇ ਵਿੱਚ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਕਰਾਂਗੇ, ਇਸ ਤਰ੍ਹਾਂ ਚੱਬੇ GT ਰੋਡ ਚੌਂਕ ਦੇ ਵਿੱਚ ਜਿਹੜਾ ਵਾ ਵੱਲੇ ਜਿਹੜਾ ਵਾ GT ਰੋਡ 'ਤੇ ਅਤੇ ਗੋਲਡਨ ਗੇਟ ਅੰਮ੍ਰਿਤਸਰ 'ਤੇ ਮੇਨ ਥਾਵਾਂ 'ਤੇ, ਹੋਰ ਵੀ ਜਿਹੜਾ ਜ਼ਿਲ੍ਹੇ ਦੇ ਵਿੱਚ ਪੂਰੀ ਇਸੇ ਤਰ੍ਹਾਂ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਪੂਰੀ ਤਰ੍ਹਾਂ ਜਿਹੜੇ ਆ ਕਾਲੇ ਝੰਡੇ ਲੈ ਕੇ ਰੋਸ ਵਜੋਂ ਜਿਹੜੇ ਆ ਘਰਾਂ 'ਤੇ ਵੀ ਲਹਿਰਾਵਾਂਗੇ, ਵਹੀਕਲਾਂ 'ਤੇ ਲਾ ਕੇ ਰੋਸ ਮਾਰਚ ਵੀ ਕਰਾਂਗੇ ਅਤੇ ਪੁਤਲੇ ਵੀ ਮੋਦੀ ਸਰਕਾਰ ਦੇ ਜਿਹੜੇ ਆ ਫੂਕੇ ਜਾਣਗੇ। ਕਿਹੜੀ ਕਿਹੜੀ ਪਾਰਟੀ ਦਾ ਸਮਰਥਨ ਹਾਸਲ ਹੋਇਆ ਤੁਹਾਨੂੰ? ਵੇਖੋ ਜੀ, ਦੇਸ਼ ਦੇ ਪੂਰੀਆਂ ਜਿਹੜੀਆਂ ਵਾ ਜਥੇਬੰਦੀਆਂ ਅੰਦੋਲਨ ਕਰ ਰਹੀਆਂ, ਪੂਰੀ ਤਰ੍ਹਾਂ ਜਿਹੜਾ ਵਾ ਇਸ 26 ਦੇ ਕਾਲੇ ਦਿਵਸ ਨੂੰ ਮਨਾਉਣ ਦੇ ਵਿੱਚ ਪੂਰੀ ਤਰ੍ਹਾਂ ਲਾਗੂ ਕਰਨਗੀਆਂ ਅਤੇ ਪੂਰੀ ਤਰ੍ਹਾਂ ਨਾਲ ਸਹਿਮਤ ਆ ਸਾਰੇ ਮਨਾ ਰਹੇ, ਕਿਉਂਕਿ ਇਸ ਕਾਲੇ ਕਾਨੂੰਨਾਂ ਦੇ ਖਿਲਾਫ਼ ਦੇਸ਼ ਦਾ ਹਰੇਕ ਆਵਾਮ ਜਿਹੜਾ ਮੋਦੀ ਸਰਕਾਰ ਦੇ ਖਿਲਾਫ਼ ਇਸ ਅੰਦੋਲਨ ਦੇ ਵਿੱਚ ਆਪਣਾ ਸਹਿਯੋਗ ਕਰ ਰਿਹਾ। ਚੱਬਾ ਸਾਹਿਬ, ਕਾਲੇ ਝੰਡੇ ਕਿਉਂ ਤਿਆਰ ਕੀਤੇ ਜਾ ਰਹੇ? ਵੇਖੋ ਜੀ, ਕਾਲਾ ਝੰਡੇ ਇਸ ਕਰਕੇ ਗਿਆ ਵੀ ਅਸੀਂ ਰੋਸ ਪ੍ਰਗਟ ਕਰਨਾ ਚਾਹੁੰਦੇ ਹਾਂ, ਕਿਉਂਕਿ ਸਰਕਾਰ ਨੇ ਸਾਨੂੰ ਬਿਲਕੁਲ ਅਣਗੌਲਿਆਂ ਕੀਤਾ। ਇਸ ਕਰਕੇ ਕਾਲੇ ਝੰਡੇ ਇੱਕ ਰੋਸ ਦਾ ਪ੍ਰਤੀਕ ਆ, ਗੁੱਸੇ ਦਾ ਪ੍ਰਤੀਕ ਆ, ਅਤੇ ਇਸ ਕਰਕੇ ਹੀ ਸੋਗ ਵਜੋਂ ਰੋਸ ਵਜੋਂ ਜਿਹੜਾ ਕਾਲੇ ਝੰਡੇ ਲਹਿਰਾ ਕੇ ਆਪਣਾ ਅਫਸੋਸ ਜ਼ਾਹਰ ਕਰਨਾ ਚਾਹੁੰਦੇ ਹਾਂ, ਰੋਸ ਜ਼ਾਹਰ ਕਰਨਾ ਚਾਹੁੰਦੇ। ਕਿੰਨੇ ਝੰਡੇ ਤਿਆਰ ਕੀਤੇ ਗਏ? ਇਹ ਲਗਾਤਾਰ ਹਜ਼ਾਰਾਂ ਨਾਲ ਜਿਹੜੇ ਕੀਤੇ ਆ ਜੀ, ਜਿਹੜੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਾਣੇ ਆ, ਅਤੇ ਬਹੁਤ ਵੱਡੀ ਪੱਧਰ 'ਤੇ ਜਿਹੜਾ ਵਾ ਇਹ 26 ਤਰੀਕ ਨੂੰ ਲਿਖੇ ਸੀ। ਕਿੰਨੇ ਵਜੇ ਦਾ ਟਾਈਮ ਰੱਖਿਆ ਗਿਆ ਤੁਹਾਡਾ? ਪਹਿਲਾਂ 26 ਤਰੀਕ ਨੂੰ ਲਗਭਗ ਸਵੇਰ ਤੋਂ ਹੀ ਜੇ ਲੋਕ ਇਕੱਠੇ ਹੋ ਕੇ ਅਤੇ ਮਾਰਚ ਕਰਨਗੇ, ਕੋਈ ਪਹਿਲੋਂ ਕਰ ਲੂ, ਕੋਈ ਮਗਰੋਂ ਕਰ ਲੂ, ਮਤਲਬ ਸਾਰੀ ਦਿਹਾੜੀ ਇਹ ਮਾਰਚ ਜਿਹੜਾ ਹੋਊਗਾ ਜੀ। ਆਵਾਜ਼ ਕੌਮ TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਲਲਿਤ ਸ਼ਰਮਾ ਦੀ ਰਿਪੋਰਟ।